जो भी उन्होंने मूवमेंट चलाई सी अमृतपाल और उन्होंने साथियों ने वो हुण दबी कुचली गई है और एक संजीवनी बूटी का काम करेगी जिहड़ी सरबत खालसा की गल कही जा रही। जथेदार साहब ने बिल्कुल ठीक बयान दिता तो चीफ मिनिस्टर भगवंत सिंह मान ने जो टिप्पणी की है शर्मनाक आम चुकने लोगों तुकोवें ओन करे अकाल तख्त साहब भगौड़ा तू होवें भजे तू तो तू फिर शर्त रखे मैं सरेंडर कर दूंगा भी मैनू ओन कर लो। वो जिन्ना इन्होंने खुद खेड शुरू की वो खेड ने पंजाब नू करजाई बनाया क्योंकि उन्होंने अपनी फोर्सिस भेजिया जो भेजिया सारा जरा करजा पंजाब से ठीक है हूँ भी पंजाब से पेगा ये भगवंत मान को नहीं पता भी जो थोड़ी पुलिस इन्नी निकम्मी है कि एक 4,000-5,000 बंदे नहीं फड़ सकती उन्होंने मुखी नहीं फड़ सकती जोड़ा आराम ना तुरै फिर हो बिल्ला ना तो यह जे सारी थान कार सेवा हो जाएगी बाथरूम की कार सेवा कोई बंदा बाहरों करा के जाता अज भी श्रोमणी कमेटी के जिन्हें उत्थे बात ने ना उन्होंने मेंटेनेंस भी बाहरले बंदे कर रहे हैं। कह सकते हैं कि जिदा बेबाकी नालों बयान दिता अमृतपाल सियासतदाना की शह है शैल्टर है किसी की सर बेबाकी का दी बेबाकी तो मैं बंदा कहे मैं खड़ा मैं गिरफ्तार कर लो मेरे बंदे छड़ो। अनुराग सिंह जी एक मैं गल तो रोक के पूछना चाहाँगा सिखा दे सब तो सर्वोच्च संस्था है श्री अकाल तख्त साहब छेवें पातशाह श्री गुरु हरगोबिंद सिंह जी महाराज उन्होंने मीरी पीरी का सिद्धांत जिते सिख कौम नूं दिता और उस तो बाद अकाल तख्त साहब की भी स्थापना की 27 मार्च का दिन जदों एकत्रता जथेदार ज्ञानी हरप्रीत सिंह जी वालों बुलाई जाती है तमाम जिहड़े नुमाइंदे ने वख-वख जथेबंदियां दे पहुँचते हैं उस तो बाद सरकार नूं अल्टीमेटम दिता जाता और अल्टीमेटम देण तो बाद वेख्या जाता कि पंजाब सरकार और अकाल तख्त साहब जिहड़े ने एक दूसरे के सामने भी आउंदे ने कुछ शब्दी जिहड़े वार हुंदे ने ते अचानक फिर अमृतपाल का एक वीडियो के जरिए सामने आना और सरबत खालसा बुलाउण की जिहड़ी गल कहना तुसी इस सारे वर्तारे नूं किवें वेखदे हो कि सिख पंथ दे विच जरूरत है हुण सिखां दे विच सरबत खालसा बुलाउण दी और किते ना किते ये नहीं लगता कि हुण जिहड़ी ये सारा जिहड़ा जो भी वर्तारा वापरिया अमृतपाल सिंह दे नाल और अकाल तख्त साहब नूं विच शामिल करन दी एक कोशिश की जा रही है क्योंकि सियाणे तां कई ये भी गल कहिंदे ने कि जो भी उन्होंने मूवमेंट चलाई सी अमृतपाल और उन्होंने साथियों ने वह हुण दबी कुचली गई है और एक संजीवनी बूटी का काम करेगी जिहड़ी सरबत खालसा की गल कही जा रही की लगता कि जरूरत है और ज्ञानी हरप्रीत सिंह जी ने तो इत्थे तक भी एक निजी चैनल में बयान देंदे हुए कहा कि मेरी समझ तो बाहर है अमृतपाल सिंह वाला जिहड़ा भी ये सीन चल रहा है कितना ना कि सियासत हो रही है तुसीं इस नूं किद्दां देखदे हो। नहीं वह किस कहन की लोड़ नहीं हुंदी एक PNC किसी ऑफिस उन्हें एप्लीकेशन दी मैनेजर भी छुट्टी चाहिए है मैनेजर ने एप्लीकेशन नहीं पढ़ी वो कहिंदा की गल प्यो मर गया कहिंदा हाँ जी कहिंदा तुहानू क्यों पता कहिंदा पिछलियां 20 एप्लीकेशन देख के वो यार अमृतपाल का जिहड़ा वर्तारा है पिछले 2.5-3 महीने तो चल रहा जिहड़े जिहड़े चैनल उहदे नाल गल्लां करदे सी इंटरव्यूज लैंदे सी अज उही चैनल ये नहीं कहिंदे वी असीं उदों गलत सी जां असीं ठीक सी उही चैनल उहनूं खालिस्तानी भी कहिंदे ने वखवादी भी कहिंदे देश द्रोही भी कह रहे हैं ठीक है ना इसकी पड़ताल होनी चाहिए है सिखां नूं यह डिमांड करनी चाहिए भी वो किहड़े तुसी खाने च रखते उन्हां नूं उस चैनलों नूं वो चैनल कौन ने वो चैनल उही ने ना भी रौला पवाओ धूड़ छड़ दिओ धूड़ च टट्टू छड़ दिओ तो मुड़ के पंजाबियों के अखां च घट्टा पाए जो वो कर रहे ने। जथेदार साहब ने बिल्कुल ठीक बयान दिता तो चीफ मिनिस्टर भगवंत सिंह मान ने जो टिप्पणी की है शर्मनाक है उन्होंने पता होना चाहिए भी की वापरिया पहला हूँ तुम एग्जाम्पल दिना बूटा सिंह आया संत बाबा खड़ा सिंह जदों ऑपरेशन ब्लू स्टार हो गया वो भी मैं जिक्र किया किताब बूटा सिंह फादर साहब तो मैं मिलन गए सी बाबा खड़ा सिंह तो बूटा सिंह ने ਨੂੰ ਬਾਬਾ ਖੜ ਸਿੰਘ ਨੇ ਕਿਹਾ ਬੂਟਿਆ ਤੇਰਾ ਬੂਟਾ ਪੁੱਟਿਆ ਜਾ ਪਹਿਲੀ ਵਰਡਿੰਗ ਫਿਰ ਉਹ ਕਿਹਾ ਕਿ ਤੇਰੀ ਬੇਬੇ ਨੂੰ ਸੰਤ ਜਰਨੈਲ ਸਿੰਘ ਚਾਹੀਦਾ ਸੀ ਸਾਨੂੰ ਦੱਸਿਆ ਮੈਂ ਉੱਥੇ ਆਉਣਾ ਫਿਰ ਉਸ ਅੰਮ੍ਰਿਤਪਾਲ ਵਾਲੇ ਕੇਸ 'ਚ ਸਾਨੂੰ ਦੱਸਿਆ ਜੇ ਸਾਨੂੰ ਦੱਸਿਆ ਹੁੰਦਾ ਤਾਂ ਅਸੀਂ ਫੜਾ ਦਿੰਦੇ
ਜੇ ਸੰਤ ਜਰਨੈਲ ਸਿੰਘ ਹੀ ਫੜਨਾ ਸੀ ਤਾਂ ਬਾਕੀ ਜਿਹੜੇ 37-38 ਗੁਰਦੁਆਰਿਆਂ 'ਚ ਸੀ ਉੱਥੇ ਕਿਹੜਾ ਸੰਤ ਜਰਨੈਲ ਸਿੰਘ ਸੀ? ਕੋਈ ਜਵਾਬ ਨਹੀਂ ਸੀ। ਫਿਰ ਉਹਨਾਂ ਕਿਹਾ ਕਿ ਹਰਿਮੰਦਰ ਸਾਹਿਬ ਇਹ ਸਾਰੀ ਲੁਕਾਈ ਲਈ ਹੈ, ਜਾਤ ਪਾਤ ਭਾਸ਼ਾ ਧਰਮ ਤੋਂ ਉੱਪਰ ਉੱਠ ਕੇ ਇੱਥੇ ਬੰਦੇ ਆ ਕੇ ਇੱਕ ਪ੍ਰਭੂ ਦੀ ਆਰਾਧਨਾ ਕਰਦੇ ਨੇ। ਅਤੇ ਜਿਹਦੀ ਕਿੰਨੀ ਕੁ ਸ਼ਮਤਾ ਹੈ, ਜਿੰਨੀ ਕੁ ਹੈ, ਉਹ ਵਿਚਾਰਾ ਜੇ 5 ਰੁਪਏ ਚੜ੍ਹਾਉਂਦਾ ਗੁਰੂ ਰੱਖਦਾ ਨਹੀਂ, ਉਹਨੂੰ 500 ਮੋੜਦਾ। ਤੇਰੀ ਬੇਬੇ ਨੇ ਇੱਥੇ ਚੜ੍ਹਾਇਆ ਬਰੂਦ, ਉਹਦੇ ਇੱਥੇ ਬਰੂਦ ਆਏਗਾ। ਫਿਰ ਆਇਆ ਨਾ ਮੁੰਡਾ ਵੀ ਅਤੇ ਮਾਤਾ ਵੀ, ਫਿਰ ਇਹ ਲੁਕਦੇ ਫਿਰਦੇ ਸੀ। ਉਹ ਜਿੰਨਾ ਇਹਨਾਂ ਨੇ ਖੁਦ ਖੇਡ ਸ਼ੁਰੂ ਕੀਤੀ, ਉਹ ਖੇਡ ਨੇ ਪੰਜਾਬ ਨੂੰ ਕਰਜ਼ਾਈ ਬਣਾਇਆ, ਕਿਉਂਕਿ ਉਹਨਾਂ ਨੇ ਆਪਣੀਆਂ ਫੋਰਸਿਸ ਭੇਜੀਆਂ, ਜੋ ਭੇਜੀਆਂ, ਸਾਰਾ ਜਿਹੜਾ ਕਰਜ਼ਾ ਪੰਜਾਬ 'ਤੇ, ਠੀਕ ਹੈ, ਹੁਣ ਵੀ ਪੰਜਾਬ 'ਤੇ ਪਏਗਾ। ਇਹ ਭਗਵੰਤ ਮਾਨ ਨੂੰ ਨਹੀਂ ਪਤਾ ਵੀ ਜੇ ਤੁਹਾਡੀ ਪੁਲਿਸ ਇੰਨੀ ਨਿਕੰਮੀ ਹੈ ਕਿ ਇੱਕ 4,000-5,000 ਬੰਦੇ ਨੂੰ ਨਹੀਂ ਫੜ ਸਕਦੀ, ਉਹਨਾਂ ਦੇ ਮੁਖੀ ਨੂੰ ਨਹੀਂ ਫੜ ਸਕਦੀ ਜਿਹੜਾ ਆਰਾਮ ਨਾਲ ਤੁਰਿਆ ਫਿਰਦਾ ਹੋਵੇ, ਅਤੇ ਫਿਰ ਲਾਹਣਾ ਤਾਂ ਇਹੋ ਜਿਹੇ ਐਡਮਿਨਿਸਟ੍ਰੇਸ਼ਨ ਤੋਂ। ਗੱਲ ਅਸੀਂ ਕੰਮ ਨਹੀਂ ਕਰਨ ਦਿੰਦੇ, ਅਸੀਂ ਪਹਿਲਾਂ ਇੰਸਟਰਕਸ਼ਨਸ ਲੈਂਦੇ ਹਾਂ, ਫਿਰ ਉਸ ਮੁਤਾਬਕ ਚੱਲਦੇ ਹਾਂ। ਕੋਈ ਇੰਟੈਲੀਜੈਂਸ ਫੇਲਿਓਰ ਨਹੀਂ ਹੁੰਦਾ, ਇੰਟੈਲੀਜੈਂਸ ਸਭ ਪਤਾ ਹੁੰਦਾ। ਔਰ ਜਦੋਂ 77 'ਚ ਇਲੈਕਸ਼ਨ ਹੋਈ ਨਾ, ਇੰਟੈਲੀਜੈਂਟ ਨੇ ਕਿਹਾ ਤਾਂ ਇੰਦਰਾ ਗਾਂਧੀ ਤੂੰ ਹਾਰ ਜਾਏਗੀ, ਉਹ ਸੰਜੇ ਕਹਿੰਦੇ ਨਾ ਨਾ ਮੈਂ ਮੰਮੀ ਕਰਨਾਲ ਗਿਆ ਉੱਥੇ 10 ਲੱਖ ਬੰਦਾ ਸੁਣਨ ਆਇਆ ਸੀ, ਲੈ ਲਓ ਫਿਰ ਰਿਜ਼ਲਟ ਆ ਗਏ। ਇੰਟੈਲੀਜੈਂਸ ਨਹੀਂ ਫੇਲਿਓਰ ਹੁੰਦੀ, ਇਹ ਹੈ ਕਿ ਆਪਾਂ ਜਦੋਂ ਇਗਨੋਰ ਕਰਦੇ ਹਾਂ ਇੰਟੈਲੀਜੈਂਸ ਇਨਪੁੱਟਸ, ਅਤੇ ਆਪਾਂ ਆਪਣੀ ਸਿਆਸਤ ਨੂੰ ਅੱਗੇ ਕਰ ਲੈਂਦੇ ਹਾਂ, ਉਦੋਂ ਮਾਰ ਖਾਂਦੇ ਹਾਂ। ਅਸੀਂ ਪਹਿਲਾਂ ਵੀ ਖਾਧੀ, ਹੁਣ ਵੀ ਖਾ ਰਹੇ ਹਾਂ। ਹੁਣ ਇੱਕ ਬੰਦਾ ਅਗਲੇ ਹਾਈਕੋਰਟ ਨੇ ਵੀ ਕੁਐਸਚਨ ਕੀਤਾ ਵੀ ਤੁਹਾਡੀ 80,000 ਦੀ ਫੋਰਸ ਹੋਵੇ ਤਾਂ ਉਹ ਤਾਂ ਤੁਸੀਂ ਫਾੜ ਨਹੀਂ ਸਕੇ ਇੱਕ ਬੰਦਾ, ਤਾਂ ਗੈਂਗਸਟਰ ਕੌਣ ਫੜਾਊ? ਗੈਂਗਸਟਰ ਕੌਣ ਫੜੇਗਾ? ਗੈਂਗਸਟਰ ਕਿੰਨੇ ਬਣਾਏ ਨੇ? ਗੈਂਗਸਟਰ ਬਣਦਾ ਜਿਹਦੇ ਕੋਲ ਪੁਲਿਸ ਦਾ ਖੌਫ ਖਤਮ ਹੋ ਜਾਵੇ, ਅਤੇ ਪੁਲਿਸ ਦਾ ਖੌਫ ਉਦੋਂ ਖਤਮ ਹੁੰਦਾ ਜਦੋਂ ਆਪਾਂ ਉਹਦੇ ਸਾਥ ਨਾਲ ਹਾਂ। ਅਸੀਂ ਜਦੋਂ ਗੁਰੂ ਦੇ ਅਸੂਲਾਂ ਤੋਂ ਪਰੇ ਹੋਏ ਉਦੋਂ ਹੀ ਮਾਰ ਖਾਧੀ। ਹੁਣ ਸਿੰਘ ਸਾਹਿਬ ਗਿਆਨੀ ਕਿਰਪਾਲ, ਸੋਰੀ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਉਹ ਆਪਣਾ ਏਜੰਡਾ ਚਲਾਉਣਾ ਚਾਹੁੰਦਾ, ਅੰਮ੍ਰਿਤਪਾਲ ਬਈ ਖਾਲਿਸਤਾਨ ਦੀ ਮੰਗ ਤੂੰ ਕਰੇ, ਓਨ ਅਕਾਲ ਤਖ਼ਤ ਕਰੇ, ਆਮਸ ਚੁੱਕਣ ਲਈ ਲੋਕਾਂ ਨੂੰ ਤੂੰ ਕਵੇਂ, ਓਨ ਕਰੇ ਅਕਾਲ ਤਖ਼ਤ ਸਾਹਿਬ, ਭਗੌੜਾ ਤੂੰ ਹੋਵੇਂ, ਭੱਜੇ ਤੂੰ, ਅਤੇ ਤੂੰ ਫਿਰ ਸ਼ਰਤ ਰੱਖੇ ਮੈਂ ਸਰੈਂਡਰ ਕਰ ਦੂੰਗਾ ਵੀ ਮੈਨੂੰ ਓਨ ਕਰ ਲਓ। ਕੀ ਲੱਗਦਾ ਇਸ ਪਿੱਛੇ ਟੋਟਲੀ ਸਿਆਸਤ ਹੋ ਰਹੀ ਹੈ, ਚਾਹੇ ਸਰਬੱਤ ਖਾਲਸਾ ਨੂੰ ਬੁਲਾਉਣ ਦੀ ਗੱਲ ਹੋਵੇ ਜਾਂ ਜੋ ਚੀਜ਼ਾਂ? ਖਾਲਸਾ ਤਾਂ ਇੰਨੀ ਜਲਦੀ ਨਾ ਤਾਂ ਬੁਲਾਇਆ ਜਾ ਸਕਦਾ ਨਾ ਫੋਰਮ ਕੀਤਾ ਜਾ ਸਕਦਾ। ਮੈਂ ਤੁਹਾਨੂੰ ਦੱਸਿਆ ਉਹਦੀ ਜਿਹੜੀ ਹੈਗੀ ਹੈ, ਫਿਰ ਜਿਹਨੂੰ ਨਾ ਸੱਦੋ ਉਹ ਕਹਿੰਦਾ ਵੀ ਮੈਂ ਤਾਂ ਵੱਡਾ ਵੱਡਾ ਵਿਦਵਾਨ ਸੀ, ਮੈਨੂੰ ਤਾਂ ਸੱਦਿਆ ਹੀ ਨਹੀਂ, ਮੇਰੀ ਹਟਾਏ ਨਹੀਂ ਲਈ, ਕਿਉਂਕਿ ਰੱਬ ਨੇ ਦੁਨੀਆ ਬਣਾਈ, ਰੱਬ ਨੇ ਦੁਨੀਆ ਬਣਾਈ, ਉਹਨੇ ਆਪਣੇ ਸਾਰੇ ਬੰਦੇ ਖੁਸ਼ ਕਰ ਲਏ, ਨਹੀਂ ਨਾ ਕੀਤੇ ਤਾਂ ਬੰਦਾ ਬੰਦੇ ਨੂੰ ਕਿਵੇਂ ਖੁਸ਼ ਕਰ ਲਏਗਾ? ਔਰ ਸੈਂਟਰ 'ਤੇ ਤੁਸੀਂ ਅਕਾਲ ਤਖ਼ਤ 'ਤੇ ਲਿਆ ਕੇ ਉਸ 'ਤੇ ਅਟੈਕ ਕਰਕੇ, ਹੁਣ ਅਕਾਲ ਤਖ਼ਤ ਪਹਿਲਾਂ ਕਮਿਊਨਿਟੀ ਵੀਕ ਕੀਤੀ, ਸਟੇਟ ਨੂੰ ਵੀਕ ਕੀਤਾ, ਫਾਈਨੈਂਸ਼ੀਅਲੀ ਵੀ ਵੀਕ ਹੋ ਰਹੀ ਸਟੇਟ, ਅਤੇ ਕੰਮ ਕਾਰ ਸਾਰੇ ਠੱਪ ਨੇ। ਇੱਕ 4-5 ਹਜ਼ਾਰ ਬੰਦਾ ਉਹਦੇ ਨਾਲ ਹੋਏਗਾ ਇਹਦੂਆ ਨੇ, ਉਹਦੇ ਲਈ ਤੁਸੀਂ 3 ਲੱਖ ਜਿਹੜੀ ਹੈ ਜਨਤਾ ਉਹਦਾ ਇੰਟਰਨੈੱਟ ਬੰਦ ਕਰਾ ਦਿੱਤਾ। ਫਿਰ ਕਹਿੰਦੇ ਜੀ ਗਰੀਬ ਤਾਂ ਆਪੇ ਹੋਣਾ, ਮੁੱਦੇ ਉਹਨੇ ਚੁੱਕ ਲਏ ਵੀ ਜਾਂ ਤਾਂ ਤੁਸੀਂ ਸਿਰਫ ਹਾਲੇ ਪ੍ਰਚਾਰ ਕਰੋ, ਕੋਈ ਦੁਨੀਆ ਨਾਲ ਤੁਰਦੀ ਨਾਲ ਤੋਰੋ। ਫਿਰ ਉਹਦੀ ਕਿਹੜੀ ਸੰਪਰਦਾ ਸੀ ਉਹਦੀ ਜਿਹੜੀ ਦਸਤਾਰਬੰਦੀ ਕਰ ਰਹੇ ਨੇ? ਬਿਲਕੁਲ, ਕੋਈ ਉਹ ਸੰਪਰਦਾ ਨੂੰ ਬਿਲੋਂਗ ਕਰਦਾ ਸੀ? ਬਿਲਕੁਲ, ਜਿਵੇਂ ਕਈ ਲੋਕ ਕਹਿੰਦੇ ਨੇ ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਦੀ ਨਕਲ ਕਰਦੇ ਅਕਸਰ ਵੇਖਿਆ ਗਿਆ ਅੰਮ੍ਰਿਤਪਾਲ ਨੂੰ, ਉਹਨਾਂ ਦੀ ਜੇ ਗੱਲ ਕੀਤੀ ਜਾਵੇ ਦਮਦਮੀ ਟਕਸਾਲ ਦਾ ਮੁਖੀ ਉਹਨਾਂ ਨੂੰ ਥਾਪਿਆ ਗਿਆ ਸੀ, ਇਹਨਾਂ ਨੂੰ ਤਾਂ ਕੋਈ ਇੱਦਾਂ ਦੇ ਕਿਸੇ ਸੰਪਰਦਾ ਦੇ ਵਿੱਚ ਤਾਂ ਪਗੜੀ ਬੰਨੀ ਸੀ ਦਿੰਦੀ। ਹੁਣ ਆ ਪਗੜੀਆਂ ਦੇਣ ਵਾਲੇ ਅਤੇ ਬਾਕੀ ਜਿੰਨੇ ਸੀ 84 'ਚ ਕਿੱਥੇ ਸੀ? ਸਰਕਾਰ ਨਾਲ ਸੀ, ਕਹਿ ਦਿੰਦੇ ਹੀ ਸੀ
हुण भी सरकार नाल ने, सरकार नाल चलण च कोई हर्ज नहीं, मैं तो सीधी जी गल कोई चल नहीं, क्योंकि साढ़े गुरु पीरियड च भी कई बंदे जिहड़े ने मिसल पीरियड च भी सरकारी नौकरी करदे सी, गुरु नूं कोई इतराज़ नहीं सी। भाई जैता उत्थे ऑफिशियल सी जेल दे विच, बिल्कुल ये एक फादर साहब नूं डायरी मिली सी, कंटैंपरेरी डायरी उहदे विच है फारसी की, वह तो फिर जिक्र किया काम ही आया ना, सरकार दे अगे झुक के अपने काम करा के कौम का नुकसान करना यह गुनाह है। तो सरकार ने डराए हुए ने भी इतने छापा पै जू, इतने छापा पै जू, अच्छा हरेक बाबे नूं इन्ना डर हुंदा कि भाई छापा ना पै जाए। सरकार देखो जो किसी खोदन लगे तो जो मर्जी केस बना दे। सो पहला तो आप खुद ठीक होना चाहिए, सारे जड़े ने खालसे नहीं होंगे, ना गुरु ने बनाए सी, सेवा पंथी रखे सी, अज सेवा पंथियों देख लो कितने पहुँच गए, गुरुद्वारा दे वढ़ रहे ने जड़ा, गुरु छू प्राप्त निशानियां वढ़ रहे ने, पैसा संगत का शो सरकार दी, ते तुहाडे सामने तुहाडा कुछ सब कोई उजाड़िया जा रहा, आपां चुप हाँ भाई, बड़ा सोहने गुरुद्वारे बन गए, सोने तो की लेना, तुसी यह पैसा एजुकेशन ते लाओ, किसी दे गरीब दी व्याह ते लाओ, इलाज ते लाओ, वो नहीं। अच्छा सारी थां कार सेवा हो जाएगी, बाथरूम की कार सेवा कोई बंदा बाहरों करा के जाता, अज भी श्रोमणी कमेटी के जिन्हें उत्थे बाथ ने ना, उन्हां दी मेंटेनेंस भी बाहरले बंदे कर रहे हैं। पौंटा साहब बी एन जी है, ये चीज़ां देखो, पाप जिहड़ा ना ये फुलदा है पर फलदा नहीं, तो गुरु दे दरगाह च कोई भी निंदक तो कोई मुजरम सजा तो नहीं वांझा रहिंदा, उत्थे फिर सचो ही सच निबड़े वाली गल है। अमृतपाल अपनी कंडीशन है, मैं आत्मसमर्पण करदा यार कमाल हो गई, सिख नूं कहना पैंदा भी मैं तो फिर पहली गल भज्जा क्यों, बंदे तो बाकी फसा ले, बंदे तेरे छड्डो, बंदे तो फसाए आप, एक छुड़ाया तो किन्ने अंदर हुए, उन्हां लई केस लड़ो, पैसे खर्चो, कौम दे जाने ने, कौम गरीब होएगी। जिन्हें खालिस्तानी हुण मैं उहदे ते आ जांदा, उन्होंने जिहड़ी खालिस्तान की डिमांड ने रखी सी, ये संजय गांधी यानी जैल सिंह और डॉक्टर वी एन तिवाड़ी चंडीगढ़ की नींह रखी गई सी 1977 दल खालसा बना के। आज भी देख लो दल खालसा दिल्ली चार पाँच दिन पहले की स्टेटमेंट है कि मोदी जी ने साडे लिए बहुत कुछ किया सिखा ने, ठीक है ना। चलो अच्छी गल है, तुसी बैठो उन्हां दी झोली च, नुकसान भी कराओ तो खट्टो कुछ ना, लो कुछ ना। उस तो बाद तुहाडा जीवन सिंह मरा नंगल अकाली लीडर सी, सब तो पहला उन्हें डीसी दी कोठी दी झंडा लड़ाया, उन्हूं किसी ने नहीं फड़िया, किसी ने नहीं फड़िया। फिर देख लो उस परिवार ने तुहाडा सिखां दा किन्ना घाण कीता सरकार नाल मिल के। जगजीत सिंह चौहान 78 च इत्थे आया, खालिस्तानी है, उन्हें वीज़ा किन्ने दिता कांग्रेस सरकार ने, साढ़े घरों तो शास्त्री नगर रहिंदे सी, साढ़े घर होके गया, पिता जी कहिंदे हुण जाके इंदिरा गांधी नूं मिलू, मिलिया। फिर तुहाडा गंगा सिंह ढिल्लों, वो US तो आया राष्ट्रपति पर, उन्होंने यानी जैल सिंह ठहरिया, वीज़ा किन्ने दिता कांग्रेस सरकार ने। उन्हें आहिस्ता आहिस्ता देखो एक बिल्ड कर रहे हैं सारी चीज़, बिल्ड करके खालिस्तान की डिमांड बाहर हो रही है तो खालिस्तान पंजाब बनाना, ठीक है। मैनू मैं उत्थे गया, US भी गया, इंग्लैंड भी, मैनू यही पूछन भी तुहाडा की विचार है, मैं कहा भी जे तो बनाना इत्थे फिर तुसी बना लो, जी उत्थे बनाना तो मेरे नाल चलो, उत्थे नारे लाओ, वो हिम्मत नहीं। उत्थे 100-100 प्रॉपर्टियां बनाई लोगों ने कई ने, तो जेडे असल खालिस्तानी सी ना असल, उन्होंने मारन की ड्यूटी इन्हां दी लगी सी। मेजर जनरल भुल्लर हुंदा सी जिहड़ा
ਕਾਂਗਰਸ ਨੇ ਉੱਥੇ ਖਾਲਿਸਤਾਨ ਦਾ ਪ੍ਰਚਾਰ ਕਰਨ ਲਈ ਲਾਇਆ ਸੀ। ਫਿਰ ਉਹ ਵਾਪਸ, ਕਿਉਂਕਿ ਜਦੋਂ ਹੁਣ ਆਪਣਾ ਖੇਲ ਖਤਮ ਹੈ, ਕਾਂਗਰਸ ਖਤਮ, ਅਤੇ ਸੁਬਰਮਨ ਸਵਾਮੀ ਦੀ ਸਟੇਟਮੈਂਟ ਹੈ ਹੀ ਇਜ਼ ਕਮਿੰਗ ਔਨ ਇਜ਼ ਓਨ, ਵੀ ਨਹੀਂ ਤਾਂ ਆਪ ਜਨਰਲ ਸ਼ਾਹਬਾਇਕ ਸਿੰਘ ਦੇ ਤਾਂ ਕੋਰਟ ਮਾਰਸ਼ਲ ਕਰਤਾ ਸੀ, ਉਹ ਖਾਲਿਸਤਾਨ ਮੰਗ ਕੇ ਇੰਡੀਆ ਆ ਗਿਆ, ਚੁੱਪ ਕਰ ਅੰਦਰ ਆ, ਚਲੋ ਜੀ ਬੈਟਰ। ਇਹ ਚੀਜ਼ਾਂ ਕਾਮਯਾਬ ਨਹੀਂ ਹੁੰਦੀਆਂ, ਉਹ ਦੇਖ ਰਿਹਾ ਆਪਾਂ ਭਾਵੇਂ ਨਾ ਦੇਖ ਰਹੀਏ। ਹੁਣ ਇਹ ਨਵਾਂ ਇੱਕ ਸ਼ੁਰੂ ਕਰਤਾ, ਸੰਜ ਨਿਹਾਲ ਸਿੰਘ ਨੇ ਕਿਤੇ ਨਹੀਂ ਕਿਹਾ, ਉਹਨਾਂ ਦੀ ਜਿੰਨੀਆਂ ਸਪੀਚਿਸ ਉਹ ਅੰਗਰੇਜ਼ੀ 'ਚ ਟਰਾਂਸਲੇਟ ਕੀਤੀਆਂ ਬਾਹਰ ਹੋਈਆਂ, ਮੈਂ ਉਹ ਕਿਤਾਬ ਵੀ ਲਿਆਇਆ ਸੀ, ਇਹਨਾਂ ਨੂੰ ਦਿਖਾਈ ਵੀ ਹੈ, ਕਿਤੇ ਉਹਨਾਂ ਨੇ ਕਿਹਾ ਨਹੀਂ ਖਾਲਿਸਤਾਨ ਦੀ ਗੱਲ ਕੇ। ਠੀਕ ਹੈ, ਅੱਛਾ, ਫਿਰ ਖਾਲਿਸਤਾਨ ਦਾ ਨਾਰਾ ਲਾਉਣਾ ਇਹ ਜੁਰਮ ਨਹੀਂ, ਇਹ 84 'ਚ ਜਦੋਂ ਮੁੰਡੇ ਫੜ ਕੇ ਤਾਂ ਸਮਰਾਲੇ ਲਏ ਸੀ, ਉਹ ਕਹਿੰਦੇ ਜੀ ਇਹਦਾ ਕੀ ਕੀਤਾ, ਕਹਿੰਦਾ ਜੀ ਇਹਨੇ ਖਾਲਿਸਤਾਨ ਜਿੰਦਾਬਾਦ ਦੇ ਨਾਰੇ ਲਾਏ। ਉਹ ਜੱਜ ਨੂੰ ਮੁੰਡੇ ਕਹਿੰਦੇ ਵੀ ਇੰਝ ਕਰੋ ਜੱਜ ਸਾਹਿਬ, ਤੁਸੀਂ ਐਵੇਂ ਕੋਈ ਗਵਾਹੀ ਕੋਈ ਲੱਭੋਗੇ ਕਿ ਅਸੀਂ ਤੁਹਾਡੇ ਸਾਹਮਣੇ ਲਾ ਦਿੰਦੇ ਹਾਂ, ਸਜ਼ਾ ਸੁਣਾ ਦਿਉ। ਸਜ਼ਾ ਹੈ ਨਹੀਂ, ਸੁਪਰੀਮ ਕੋਰਟ ਤੁਹਾਨੂੰ ਕਹਿੰਦੀ ਹੈ। ਗੋਰਖਾ ਲੈਂਡ ਉਹ ਸੁਭਾਸ਼ਗੀ ਸਿੰਘ ਕਾਂਗਰਸ ਨੇ ਖੜ੍ਹਾ ਕੀਤਾ, ਨੌਰਥ ਈਸਟ ਨੂੰ ਡਿਸਟਰਬ ਕੀਤਾ। ਫਿਰ ਕਸ਼ਮੀਰ ਦੇ ਵਿੱਚ ਸ਼ੇਖ ਅਬਦੁੱਲਾ ਦੇ ਫੈਮਿਲੀ 'ਚੋਂ ਉਹਨਾਂ ਦਾ ਜੁਆਈ ਜੀ ਐਮ ਸ਼ਾਹ ਖੜ੍ਹਾ ਕਰਕੇ ਉੱਥੇ, ਇਹ ਡਿਵਾਈਡ ਐਂਡ ਰੂਲ ਜਿਹੜੇ ਨਾ, ਇਹ ਸਾਰੀਆਂ ਸਿਆਸਤਦਾਨ, ਰਾਜਨੀਤੀ ਅਤੇ ਬਦਨੀਤੀ, ਇਹ ਸਿਨੋਨਿਮਸ ਨੇ, ਇਹ ਹੀ ਕਰਦੇ ਨੇ ਇਹਨਾਂ। ਅੱਜ ਮੈਨੂੰ ਦੱਸੋ ਕਿ 1932 'ਚ, 32 ਜਾਂ 37 'ਚ ਇੰਗਲੈਂਡ, ਜਿਨ੍ਹਾਂ ਨੂੰ ਆਪਣੇ ਜਿਵੇਂ ਖਾਲਿਸਤਾਨੀ ਬੈਠੇ ਉਹ ਪਾਕਿਸਤਾਨੀ ਸੀ, ਉਹਨਾਂ ਕਿਹਾ ਯੂ ਗੋ ਫੋਰ ਪਾਕਿਸਤਾਨ, ਉਹ ਕਹਿੰਦੇ ਇਟ ਇਜ਼ ਇਨ ਇੰਪੋਸੀਬਲ ਡ੍ਰੀਮ, ਜਿਹੜਾ 32 ਜਾਂ 37 'ਚ ਕਹਿ ਰਿਹਾ ਕਿ ਇਟ ਇਜ਼ ਇੰਪੋਸੀਬਲ ਡ੍ਰੀਮ, ਰਿਕਾਰਡਡ ਹੈ, ਫਰੀਡਮ ਐਂਡ ਮਿਡ ਨਾਈਟ 'ਚ ਫੋਟੋਆਂ ਦਿੱਤੀਆਂ ਗਈਆਂ। ਉਹ ਕਿਵੇਂ ਬਣ ਗਿਆ ਜੀ ਫਿਰ ਪਾਕਿਸਤਾਨ 10 ਸਾਲਾਂ 'ਚ, ਜਦੋਂ ਅਸੀਂ ਕਹਿੰਦੇ ਹਿੰਦੀ ਹਿੰਦੂ ਹਿੰਦੁਸਤਾਨ, ਉਹ ਕਹਿੰਦਾ ਵੀ ਬਣ ਪਾਕਿਸਤਾਨ, ਖਤਮ ਹੋ ਗਿਆ। ਨੁਕਸਾਨ ਕਿਹਦਾ ਹੋਇਆ ਪੰਜਾਬ ਦਾ, ਡਿਵੀਜ਼ਨ ਜਿਹੜੀ ਹੈ ਪੰਜਾਬ ਦੀ ਹੋਈ ਹੈ। ਬਿਲਕੁਲ, ਚਾਹੇ ਉਹ 47 ਦੀ ਗੱਲ ਹੋਵੇ ਜਾਂ ਉਸ ਤੋਂ ਬਾਅਦ ਹਰਿਆਣਾ ਹਿਮਾਚਲ ਬਣਾਉਣ ਦੀ ਗੱਲ ਹੋਵੇ, ਜਦੋਂ ਵੀ ਵੰਡਿਆ ਗਿਆ ਪੰਜਾਬ ਵੰਡਿਆ ਗਿਆ, ਜਦੋਂ ਵੀ ਸੰਤਾਪ ਚੱਲਿਆ ਪੰਜਾਬੀਆਂ ਨੇ ਚੱਲਿਆ, ਔਰ ਖਾਸ ਕਰਕੇ ਪੰਜਾਬ ਦੇ ਵਿੱਚ ਰਹਿਣ ਵਾਲੇ ਜਿਹੜੇ ਸਿੱਖ ਨੇ ਉਹਨਾਂ ਨੇ ਚੱਲਿਆ। ਸੋ ਮੈਂ ਦੁਬਾਰਾ ਉਸੇ ਗੱਲ 'ਤੇ ਆਵਾਂਗਾ ਕਿ ਸਰਬੱਤ ਖਾਲਸਾ ਦੀ ਜਿਹੜੀ ਗੱਲ ਆਖੀ ਗਈ ਆ ਅੰਮ੍ਰਿਤਪਾਲ ਵੱਲੋਂ, ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਇੱਕ ਸੁਨੇਹਾ ਲਗਾਇਆ, ਤੁਸੀਂ ਸਿਰੇ ਤੋਂ ਨਕਾਰਤਾ ਕਿ ਜ਼ਰੂਰਤ ਨਹੀਂ ਹੈ ਔਰ ਇਸ ਤਰ੍ਹਾਂ ਨਹੀਂ ਬੁਲਾਇਆ ਜਾਂਦਾ, ਉਹਦੇ ਵੀ ਕੁਝ ਟਰਮਸ ਨੇ, ਕੁਝ ਟਰਮਸ ਤੋਂ ਬਿਨਾਂ ਨਹੀਂ ਬੁਲਾਇਆ ਜਾ ਸਕਦਾ। ਹੁਣ ਕੌਮ ਇੱਕਜੁੱਟ ਹੈ ਪਰ ਉਹਨਾਂ ਨੂੰ ਸਹੀ ਗਾਈਡੈਂਸ ਦੀ ਜ਼ਰੂਰਤ ਹੈ। ਸੋ ਤੁਸੀਂ ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ? ਜਿਵੇਂ ਇੱਕ ਨਿੱਜੀ ਇੰਟਰਵਿਊ ਦੇ ਦੌਰਾਨ ਇੱਕ ਪੱਤਰਕਾਰ ਨੇ ਪੁੱਛਿਆ ਕਿ ਪੰਜਾਬ ਵਰਸਿਜ਼ ਅਕਾਲ ਤਖ਼ਤ ਜਿਹੜਾ ਸ਼ੋਅ ਕੀਤਾ ਜਾ ਰਿਹਾ, ਤਾਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿਹਾ ਕਿ ਜਿਹੜਾ ਸ਼੍ਰੀ ਅਕਾਲ ਤਖ਼ਤ ਸਾਹਿਬ ਹੈ ਇਹ ਕਿਸੇ ਦੇ ਵਰਸਿਜ਼ ਹੋ ਹੀ ਨਹੀਂ ਸਕਦਾ, ਨਾ ਕੇਂਦਰ ਸਰਕਾਰ ਦੇ ਨਾ ਪੰਜਾਬ ਸਰਕਾਰ ਦੇ, ਕਿਉਂਕਿ ਇਹ ਜਿਹੜਾ ਕੌਨਸੈਪਟ ਹੈ ਇਹ ਬ੍ਰਾਹਮੰਡੀ ਹੈ, ਇਹ ਗਲੋਬਲੀ ਹੈ। ਅਤੇ ਤੁਸੀਂ ਉਸ ਨੂੰ ਕਿਵੇਂ ਵੇਖਦੇ ਹੋ ਕਿ ਇੱਕ ਘੇਰੇ ਦੇ ਵਿੱਚ ਆ ਗਏ ਨੇ ਹੁਣ ਗਿਆਨੀ ਹਰਪ੍ਰੀਤ ਸਿੰਘ ਜੀ, ਕਿਉਂਕਿ ਹਰ ਪਾਸਿਓਂ ਇਹ ਗੱਲ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਪਾਲ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਕੁਝ ਸਵਾਲ ਕਹਿ ਦਿੱਤੇ ਨੇ ਸਰਬੱਤ ਖਾਲਸਾ ਬੁਲਾਉਣ ਦੇ ਲਈ, ਉਸ ਤੋਂ ਇਲਾਵਾ ਹੋਂਦ ਦੀ ਲੜਾਈ ਦੀ ਗੱਲ ਵੀ, ਜੇ ਹੁਣ ਨਾ ਅਸੀਂ ਇਕੱਠੇ ਹੋਏ ਤਾਂ ਫਿਰ ਜਥੇਦਾਰੀਆਂ ਕੀ ਕਰਨੀ, ਉਹਦੇ ਬਾਰੇ ਕੀ ਕਹਿੰਦੇ, ਹੁਣ ਕਿੱਦਾਂ ਇਸ ਚੀਜ਼ ਨੂੰ ਜਥੇਦਾਰ ਸਾਹਿਬ ਟੈਕਲ ਕਰਨ? ਮੈਨੂੰ ਦੱਸੋ, ਆਦੇਸ਼ ਜਥੇਦਾਰ ਅਕਾਲ ਤਖ਼ਤ ਜਾਂ ਅਕਾਲ ਤਖ਼ਤ ਤੋਂ ਇਸ਼ੂ ਹੁੰਦੇ ਕਿ ਪ੍ਰਾਈਵੇਟ ਆਰਮੀ ਤੋਂ ਹੁੰਦੇ ਨੇ? ਅੰਮ੍ਰਿਤਪਾਲ ਦਾ ਕੇਸ ਤਾਂ ਹਾਲੇ ਪੈਂਡਿੰਗ ਹੈ ਅਕਾਲ ਤਖ਼ਤ ਸਾਹਿਬ ਤੇ, ਬੇਦਬੀ ਦਾ, ਅਜਨਾਲਾ ਦਾ ਕੇਸ ਪੈਂਡਿੰਗ ਹੈ, ਉਹਦੀ ਰਿਪੋਰਟ ਸਬਮਿਟ ਹੋਈ ਹੋਈ ਹੈ। ਠੀਕ ਹੈ, ਸਰਕਾਰ ਤਾਂ ਉਹਨੂੰ ਫੜਦੀ ਨਹੀਂ ਪਈ, ਉਹ ਹੁਣ ਕਹਿੰਦੀ ਵੀ ਅਕਾਲ ਤਖ਼ਤ ਸਾਹਿਬ ਵੀ ਜਾਂ ਤਾਂ ਤੁਸੀਂ ਇਹਦੇ ਨਾਲ ਚੱਲ ਪਏ, ਇਹਦੀ ਜਿਹੜੀ ਉਹ ਕੇਸ ਪੈਂਡਿੰਗ ਆ ਉਹ ਵੀ ਵਿੱਚੇ ਛੱਡ ਦਿਓ, ਖਤਮ ਕਰ ਦਿਓ, ਇਹ ਵਿੱਚੋਂ ਸਿਆਸਤ ਨਜ਼ਰ ਆਉਂਦੀ ਬੜੇ ਆਰਾਮ ਦੇ ਨਾਲ। ਕੀ ਕਹਿ ਸਕਦੇ ਹਾਂ ਕਿ ਜਿੱਦਾਂ ਬੇਬਾਕੀ ਨਾਲ ਉਹ ਬਿਆਨ ਦਿੰਦਾ ਅੰਮ੍ਰਿਤਪਾਲ, ਸਿਆਸਤਦਾਨਾਂ ਦੀ ਸ਼ੈ ਆ, ਸ਼ੈਲਟਰ ਹੈ ਕਿਸੇ ਦੀ? ਸਰ ਬੇਬਾਕੀ ਕਾਹਦੀ, ਬੇਬਾਕੀ ਤਾਂ ਹੋਵੇ ਬੰਦਾ ਕਹੇ ਮੈਂ ਖੜਾ, ਮੈਨੂੰ ਗ੍ਰਿਫਤਾਰ ਕਰ ਲਓ, ਮੇਰੇ ਬੰਦੇ ਛੱਡੋ। ਬਿਲਕੁਲ, ਬੇਬਾਕੀ ਤਾਂ ਤਾਂ ਇਹ ਕਿਹੜੀ ਬੇਬਾਕੀ, ਨਾ ਪਤਾ ਉਹ ਬੰਦਾ ਕਿੱਥੇ ਹੈ ਕਿੱਥੇ ਨਹੀਂ, ਡੇਲੀ ਕੋਈ ਇੱਕ ਵੀਡੀਓ ਪੈ ਜਾਂਦੀ ਹੈ, ਫੋਟੋ ਪੈ ਜਾਂਦੀ ਹੈ, ਔਰ ਮੈਂ ਹੈਰਾਨ ਹਾਂ ਵੀ CCTV ਕੈਮਰੇ ਵੀ ਇੰਨੇ ਐਡਵਾਂਸ ਨੇ ਕਿ ਕਲਰ ਫੋਟੋ ਦਿੰਦੇ ਨੇ, ਸਭ ਸਕ੍ਰਿਪਟਡ ਹੈ, ਸਕ੍ਰਿਪਟਡ ਹੈ। ਕੋਈ ਬੰਦਾ ਜਿਹੜਾ ਨਾ ਜਿਹਦੇ 'ਚ ਥੋੜ੍ਹੀ ਵੀ ਮਤਲਬ ਕਿ ਨਿਊਟਰਲ ਹੋ ਕੇ ਸੋਚੇਗਾ, ਉੱਥੇ ਇਹ ਬੜੇ ਆਰਾਮ ਨਾਲ ਕਹੇਗਾ ਕਿ ਪੁਲਿਸ ਨਹੀਂ ਫੇਲ ਹੁੰਦੀ ਹੁੰਦੀ,
ਸਰਕਾਰਾਂ ਫੇਲ ਹੁੰਦੀਆਂ। ਆਪਰੇਸ਼ਨ ਬਲੂ ਸਟਾਰ 'ਚ ਆਰਮੀ ਨਹੀਂ ਫੇਲ ਹੋਈ ਸੀ, ਸਰਕਾਰ ਫੇਲ ਹੋਈ ਸੀ ਅਤੇ ਸਰਕਾਰ ਭੁਗਤੀ ਵੀ, ਅੱਜ ਤੱਕ ਭੁਗਤ ਰਹੀ ਉਹ ਸੰਤਾਪ। ਅਤੇ ਜਿਹੜਾ ਮੱਥਾ ਲਾਏਗਾ ਇੱਥੇ ਮੱਥਾ ਟੇਕਣਾ ਚੰਗਾ, ਅਕਾਲ ਤਖ਼ਤ ਮੱਥਾ ਲਾਉਣਾ ਬਹੁਤ ਮਹਿੰਗਾ ਪੈਂਦਾ। ਅਨੁਰਾਗ ਜੀ, ਇੱਕ ਆਖਰੀ ਸਵਾਲ ਤੁਹਾਨੂੰ ਮੈਂ ਪੁੱਛਾਂਗਾ, ਸਿੱਖ ਸੰਗਤ ਨੂੰ, ਕਿਉਂਕਿ ਤੁਸੀਂ ਜਿੱਥੇ ਇਤਿਹਾਸਕਾਰ ਹੋ ਸਿੱਖ ਚਿੰਤਾ ਤੋਂ, ਤੁਸੀਂ ਕਈ ਵਾਰ ਕਈ ਗੁੰਮਰਾਹੀਆਂ ਤੋਂ ਸਿੱਖ ਸੰਗਤ ਨੂੰ ਜਿਹੜਾ ਸਹੀ ਰਸਤਾ ਦਿਖਾਇਆ, ਤੁਹਾਡੇ ਵੱਲੋਂ ਕੀ ਸਿੱਖ ਸੰਗਤ ਨੂੰ ਸੰਦੇਸ਼ ਹੋਏਗਾ ਸਰਬੱਤ ਖਾਲਸਾ ਨੂੰ ਲੈ ਕੇ ਕਿ ਕਿੱਦਾਂ ਲੋਕ ਜਿਹੜੇ ਨੇ ਜਾਗਰੂਕ ਹੋਣ ਔਰ ਸਹੀ ਮਾਇਨੇ ਦੇ ਵਿੱਚ ਪੰਥ ਦੇ ਲੜ ਲੱਗ ਸਕਣ? ਕਿਉਂਕਿ ਵੇਖਿਆ ਗਿਆ ਕਿ ਕਈ ਵਾਰ ਅਕਾਲ ਤਖ਼ਤ ਸਾਹਿਬ ਦੇ ਉੱਪਰ ਵੀ ਸਵਾਲ ਉੱਠੇ ਨੇ, ਕਿਉਂਕਿ ਜਿਹੜੇ ਜਥੇਦਾਰ ਨੇ ਉਹਨਾਂ ਦੇ ਉੱਪਰ ਸਵਾਲ ਉੱਠੇ ਨੇ, ਮਾਫ਼ ਕਰਨਾ, ਜਥੇਦਾਰ ਸਾਹਿਬ ਦੇ ਉੱਪਰ ਸਵਾਲ ਉੱਠੇ ਨੇ ਕਿ ਉਹ ਸਿਆਸੀ ਪਾਰਟੀਆਂ ਦੇ ਹੱਕ ਦੇ ਵਿੱਚ ਭੁਗਤੇ ਨੇ। ਸੋ ਲੋਕ ਜਿਹੜੇ ਨੇ, ਕਿਉਂਕਿ ਇੱਕ ਆਸਥਾ ਦਾ ਕੇਂਦਰ ਹੈ, ਦੂਸਰਾ ਸਿੱਖਾਂ ਦੀ ਸਰਵਉੱਚ ਸੰਸਥਾ ਹੈ ਸ਼੍ਰੀ ਅਕਾਲ ਤਖ਼ਤ ਸਾਹਿਬ, ਸੋ ਲੋਕ ਕਿਸ ਤਰ੍ਹਾਂ ਸਹੀ ਰਸਤੇ 'ਤੇ ਜਾਣ ਔਰ ਕਿਸ ਤਰ੍ਹਾਂ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਤਾਂ ਜੋ ਸਿੱਖ ਪੰਥ ਦੇ ਨਾਲ ਜੁੜੇ ਰਹਿਣ ਔਰ ਜੋ ਇਹ ਸਾਰੇ ਵਰਤਾਰੇ ਵਾਪਰ ਰਹੇ ਨੇ, ਜੋ ਇਹ ਸਨੈਰੀਓ ਚਾਹੇ ਸਰਕਾਰਾਂ ਵੱਲੋਂ ਸਿਆਸਤਦਾਨਾਂ ਵੱਲੋਂ ਸਿਰਜਿਆ ਜਾ ਰਿਹਾ ਜਾਂ ਕਿਸੇ ਵੱਲੋਂ ਵੀ ਕੀਤਾ ਜਾ ਰਿਹਾ, ਸਭ ਤੋਂ ਵੱਡੀ ਗੱਲ ਸਿੱਖਾਂ ਦੀ ਛਵੀ ਨੂੰ ਧੂਮਲ ਕੀਤਾ ਜਾ ਰਿਹਾ, ਉਸ ਨੂੰ ਕਿੱਦਾਂ ਉਸ ਤੋਂ ਬਚਣ ਸਿੱਖ ਪੰਥ? ਗੱਲ ਹੈ ਕਿ ਜਿਹੜੇ ਘੁਸ ਬੈਠੇ ਹੁੰਦੇ ਨੇ ਨਾ, ਉਹ ਹੁੰਦੇ ਸਿੱਖੀ ਸਰੂਪ 'ਚ ਹੀ ਨੇ। ਪਹਿਲਾਂ ਇਹ ਦੇਖੋ ਵੀ ਅੰਮ੍ਰਿਤਪਾਲ ਨੇ ਆਪਣੀ ਜਿਹੜੀ ਸਭਾ ਹੈ ਉਹਦਾ ਪੰਜੀਕਰਨ ਕਰਾਇਆ ਅਕਾਲ ਤਖ਼ਤ ਸਾਹਿਬ 'ਤੇ, ਰਜਿਸਟਰਡ ਹੈ। ਜਿਹੜਾ ਮੰਨਦਾ ਹੀ ਨਾ ਹੋਵੇ, ਜਦੋਂ ਤੂੰ ਸ਼ੁਰੂ ਕਰਨਾ ਸੀ ਉੱਥੋਂ ਡਾਇਰੈਕਸ਼ਨ ਲਈਆਂ, ਬਿਲਕੁਲ ਜਿੰਨਾ ਸ਼ੁਰੂ ਕਰਨ ਲੱਗਾ ਡਾਇਰੈਕਸ਼ਨ ਲਈਆਂ ਨਾ, ਹੁਣ ਫਸ ਗਏ ਤਾਂ ਕੋਈ ਅਕਾਲ ਤਖ਼ਤ ਜੀ ਤੁਸੀਂ ਆ ਜਾਓ ਵਿੱਚ। ਜਿਹੜਾ ਅਕਾਲੀ ਮੋਰਚਾ ਸੀ 82-83 ਦਾ, ਫਿਰ ਆਪਰੇਸ਼ਨ ਬਲੂ ਸਟਾਰ ਖਤਮ ਹੋਇਆ, ਉਸ ਨੇ ਜਰਨੈਲ ਸਿੰਘ ਦਾ ਸੀ, ਅਕਾਲੀਆਂ ਦਾ ਸੀ, ਉਹ ਬਾਹਰ ਚਲੇ ਗਏ, ਫਸਾ ਗਏ ਉਹਨੂੰ। ਅਤੇ ਆਹੀ ਕੁਝ ਹੈ, ਹੁਣ ਉਹ ਕਹਿੰਦਾ ਵੀ ਮੈਂ ਤਾਂ ਵਿੱਚੋਂ ਨਿਕਲ ਜਾਵਾਂ ਅਤੇ ਅਕਾਲ ਤਖ਼ਤ ਅੱਗੇ ਹੋ ਜਾਵੇ। ਪੰਥ ਨੂੰ ਕਿਤੇ ਨਾ ਕਿਤੇ ਫਸਾ ਦਿੱਤਾ। ਇਹ ਪੰਥ ਨਹੀਂ ਹੈ, ਪੰਥ ਜਿਹੜਾ ਹੁੰਦਾ ਉਹ ਗੁਰੂ ਪੰਥ ਹੈ, ਬਿਲਕੁਲ, ਚਾਹੇ ਉਹ ਸੇਵਾ ਪੰਥੀ, ਚਾਹੇ ਉਹ ਉਦਾਸੀ ਹੈ, ਚਾਹੇ ਨਿਰਮਲ ਹੈ, ਚਾਹੇ ਖਾਲਸਾ ਜਿਹੜਾ ਗੁਰੂ ਕਾ ਖਾਲਸਾ, ਚਾਹੇ ਸਿੱਖ ਹੈ, ਚਾਹੇ ਸਹਿਜਦਾਰੀ ਵੀ ਹੋਵੇ, ਉਹ ਜੇ ਗੁਰੂ ਆਸ਼ੇ ਨਾਲ ਚੱਲ ਰਹੇ ਨੇ ਨਾ, ਪਹਿਲਾਂ ਤਾਂ ਇਹ ਆਪਣੇ ਆਪ ਦੇਖ ਲਓ ਅਸੀਂ ਗੁਰੂ ਆਸ਼ੇ ਨਾਲ ਕਿੰਨਾ ਕੁ ਚੱਲ ਰਹੇ ਹਾਂ, ਉਹ ਸਰਬੱਤ ਖਾਲਸੇ ਦੇ ਵਿੱਚ ਸ਼ਾਮਿਲ ਹੋਣ ਦੇ ਜਿਹੜੇ ਨੇ ਅਧਿਕਾਰੀ ਨੇ। ਔਰ ਮੈਂ ਪਹਿਲਾਂ ਦੱਸਿਆ ਵੀ ਇਹ ਜਿਹੜੀ ਪਰੰਪਰਾ ਨੂੰ ਖਤਮ ਕੀਤਿਆਂ ਨੂੰ ਇੰਨਾ ਸਾਲ ਹੋ ਗਏ ਨੇ, ਉਹਨੂੰ ਮੁੜ ਸੁਰਜੀਤ ਕਰਨ ਲਈ ਟਾਈਮ ਲੱਗੇਗਾ। ਇਹ ਅੰਮ੍ਰਿਤਪਾਲ ਦੇ ਕੋਲ ਕੋਈ ਅਥਾਰਟੀ ਨਹੀਂ ਜਾਂ ਕਿਸੇ ਹੋਰ ਕੋਲ ਵੀ ਕਿ ਉਹ ਅਕਾਲ ਤਖ਼ਤ ਸਾਹਿਬ ਨੂੰ ਗਾਈਡ ਕਰੇ, ਸੁਝਾਅ ਦੇਣਾ ਹੁੰਦਾ, ਆਦੇਸ਼ ਦੇਵੇ, ਸੁਝਾਅ ਦਿਓ, ਠੀਕ ਹੈ ਜੀ। ਜਿਹੜੇ ਸੁਝਾਅ ਹੋਣਗੇ ਜਿਹੜੇ ਗੁਰਮਤ ਦੇ ਅਨੁਕੂਲ, ਪਰੰਪਰਾ ਦੇ ਅਨੁਕੂਲ, ਉਹ ਮੰਨਣੇ ਚਾਹੀਦੇ ਨੇ, ਮੈਂ ਤਾਂ ਬੜਾ ਕਲੀਅਰ ਹਾਂ, ਠੀਕ ਹੈ। ਅਤੇ ਜਥੇਦਾਰ ਇਹਦੇ 'ਚ ਇਹ ਨਹੀਂ ਵੀ ਜਥੇਦਾਰ ਬੜੇ, ਇੱਥੇ ਜਥੇਦਾਰ ਐਸੇ ਆਏ ਨੇ ਜਿਹਨੂੰ ਸਿਰਫ ਸਿਆਸਤ ਸੀ, ਉਹਨਾਂ ਦਾ ਹਾਲ ਕੀ ਹੋਇਆ? ਸਿੰਘ ਸਾਹਿਬ ਗਿਆਨੀ ਭੁਪਿੰਦਰ ਸਿੰਘ, ਹੈੱਡ ਗ੍ਰੰਥੀ ਦਰਬਾਰ ਸਾਹਿਬ, ਜਦੋਂ ਨਿਕਲਦੇ ਸੀ ਨਾ ਤਾਂ ਘਰ ਤੱਕ ਪਹੁੰਚਣ ਲੱਗਿਆਂ 2 ਘੰਟੇ ਲੱਗਦੇ ਸੀ, ਲੋਕ ਸ਼ਰਧਾ ਨਾਲ ਲੈ ਖੜ੍ਹੇ ਹੁੰਦੇ ਸੀ। ਪਰ ਇੰਦਰਾ ਗਾਂਧੀ ਨੇ ਰਾਜ ਸਭਾ ਦੀ ਸੀਟ ਦਿੱਤੀ ਨਾ ਜਦੋਂ, ਜਥੇਦਾਰ ਸੰਤੋਖ ਸਿੰਘ ਦੀ ਬਜਾਏ ਉਹਨੂੰ ਦਿੱਤੀ ਸੀ, ਤਾਂ ਉਹਦੇ ਸੱਦੇ 'ਤੇ 13 ਬੰਦੇ ਨਹੀਂ ਹੁੰਦੇ ਸੀ ਦਿੱਲੀ ਇਕੱਠੇ। ਫਿਰ ਉਹਨਾਂ ਨੇ ਉੱਥੇ ਜਾ ਕੇ ਲੰਡਨ ਸਾਊਥ ਹਾਲ 'ਚ ਕਿਹਾ ਵੀ ਮੈਨੂੰ ਤੁਸੀਂ ਕਿਹੜਾ ਦਰਬਾਰ ਸਾਹਿਬ ਹੈੱਡ ਗ੍ਰੰਥੀ, ਉਹਨਾਂ ਗ੍ਰੰਥੀ ਵੀ ਨਹੀਂ ਲਾਇਆ, ਉਹਨਾਂ ਲਾਇਆ ਗਿਆਨੀ ਗੁਰਦੀਪ ਸਿੰਘ ਸੀਸਗੰਜ ਵਾਲੇ, ਉਹਨਾਂ ਨੂੰ ਹੈੱਡ ਗ੍ਰੰਥੀ ਲਾਇਆ ਸੀ। ਇਹ ਹਾਲ ਹੁੰਦਾ ਗੁਰੂ ਦਰ ਨੂੰ ਛੱਡ ਕੇ ਸਿਆਸੀ ਦਰ 'ਤੇ ਜਾਣ ਦਾ। ਦੂਸਰਾ ਮੋਹਨ ਸਿੰਘ ਨਾਗੋਕੇ, ਠੀਕ ਹੈ। ਫਿਰ ਤੁਹਾਡਾ ਪ੍ਰੋਫੈਸਰ ਮਨਜੀਤ ਸਿੰਘ, ਇਹ ਟੋਟਲੀ ਬਦਨਾਮ ਹੋ ਕੇ ਨਿਕਲਦੇ ਨੇ। ਫਿਰ ਗਿਆਨੀ ਪ੍ਰਤਾਪ ਸਿੰਘ, ਬਹੁਤ ਅੱਛੀਆਂ ਕਿਤਾਬਾਂ ਲਿਖੀਆਂ, ਬਹੁਤ ਲਾਇਕ ਸਨ, ਪਰ ਚਲੇ ਗਏ ਕਾਂਗਰਸ 'ਚ। ਕਾਂਗਰਸ ਜਾ ਕੇ ਬਿਆਨ ਦੇਣਾ ਸਿੱਖਾਂ ਦੇ ਅਗੇਂਸਟ, ਉਹਨੇ ਤਾਂ ਬਿਆਨ ਦੇਣ ਲਈ ਲਾਇਆ ਨਾ, ਅਤੇ ਫਿਰ ਉਹਨਾਂ ਨੂੰ ਮਾਰਤਾ ਗਿਆ। ਹਾਲਾਂਕਿ ਮੈਂ ਕਿਸੇ ਦੇ ਮਾਰਨ ਦੇ ਹੱਕ 'ਚ ਨਹੀਂ ਹੁੰਦਾ। ਅੱਜ ਉਹਨਾਂ ਦਾ ਬੱਚਾ ਉੱਥੇ ਰੁਮਾਲਿਆਂ ਦੀ ਦੁਕਾਨ 'ਤੇ ਨੌਕਰੀ ਕਰ ਰਿਹਾ। ਇਹ ਹੁੰਦਾ ਗੁਰੂ ਦਾ ਦਰ ਛੱਡ ਕੇ ਸਰਕਾਰੀ ਦਰ ਫੜਨ ਦੇ ਵਿੱਚ।
ਕਿ ਜਿੰਨਾ ਚਿਰ ਆਪਾਂ ਗੁਰੂ ਤੋਂ ਬੇਮੁੱਖ ਹੋਣਾ, ਸੱਚ ਤੋਂ ਬੇਮੁੱਖ ਹੋਣਾ, ਗੁਰੂ ਤੋਂ ਬੇਮੁੱਖ ਹੋਣਾ, ਗੁਰੂ ਮੇਵ ਹੋਣਾ, ਆਪਣੀ ਕਬਰ ਆਪ ਖੋਦਣਾ। ਇਹ ਅੰਮ੍ਰਿਤਪਾਲ ਸਿੰਘ ਪਹਿਲਾਂ ਆਪਣੇ ਆਪ ਨੂੰ ਖੁਦ ਦੇਖੇ, ਮੈਂ ਕਿੱਥੇ ਖੜ੍ਹਾਂ। ਹਾਲੇ ਉਹਦਾ ਕੇਸ ਪੈਂਡਿੰਗ ਹੈ ਅਕਾਲ ਤਖਤ ਸਾਹਿਬ 'ਤੇ। ਉਹਦਾ ਕੋਈ ਹੱਕ ਹੀ ਨਹੀਂ ਬਣਦਾ ਅਕਾਲ ਤਖਤ ਸਾਹਿਬ ਨੂੰ ਕੋਈ ਆਦੇਸ਼ ਦੇ ਸਕੇ, ਕੋਈ ਸੁਝਾਅ ਵੀ ਦੇ ਸਕੇ। ਇਹ ਇੱਕ ਗੇਮ ਖੇਡੀ ਜਾ ਰਹੀ ਹੈ ਵੀ ਅਕਾਲ ਤਖਤ। ਦੇਖੋ, ਅੱਗੇ ਦੋ ਬੰਦਿਆਂ ਨੇ ਮਾਰ ਖਾਧੀ ਹੈ, ਵਿਦਾਂਤੀ ਸਾਹਿਬ ਨੇ। ਹਾਂ, ਵਿਦਾਂਤੀ ਸਾਹਿਬ ਵੀ ਇਹਨਾਂ 'ਚ ਆਉਂਦੇ ਨੇ ਸਰਕਾਰੀਆਂ 'ਚ, ਵਿਦਾਂਤੀ ਸਾਹਿਬ ਔਰ ਪ੍ਰੋਫੈਸਰ ਮਨਜੀਤ ਸਿੰਘ। ਵਿਦਾਂਤੀ ਸਾਹਿਬ ਨੇ ਇੱਕ ਰੇਪ ਕੇਸ 'ਚ ਬੰਦਾ ਮਾਫ ਕਰਤਾ, ਠੀਕ ਹੈ, ਕਿਉਂ ਕੀਤਾ ਸਭ ਨੂੰ ਪਤਾ। ਲੁਧਿਆਣੇ ਦਾ ਕੇਸ ਸੀ ਨਾਨਕਸਰ ਦਾ, ਕੋਰਟ ਨੇ ਸਜ਼ਾ ਲਾ ਦਿੱਤੀ। ਪ੍ਰੋਫੈਸਰ ਮਨਜੀਤ ਸਿੰਘ ਨੇ ਉਸ ਦਿੱਲੀ ਕਮੇਟੀ 'ਚ ਕਮੇਟੀ ਦੇ ਬੰਦੇ ਚੁਣਦੇ, ਕੋਰਟ ਨੇ ਰੱਦ ਕਰਤੇ, ਕੀ ਰਹਿ ਗਈ? ਇਹ ਉਸੇ ਪੋਜੀਸ਼ਨ 'ਚ ਇਹ ਅੱਜ ਅਕਾਲ ਤਖਤ ਸਾਹਿਬ ਨੂੰ ਪਾਉਣਾ ਚਾਹੁੰਦੇ ਨੇ। ਅਤੇ ਅਕਾਲ ਤਖਤ ਸਾਹਿਬ ਨੂੰ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ, ਸੰਗਤ ਨੂੰ ਵੀ ਬੇਨਤੀ ਕਰ ਸਕਦੇ ਹਾਂ। ਗੁਰੂ ਐਡਾ ਵੱਡਾ ਹੋ ਕੇ ਬੇਨਤੀ ਕਰ ਰਿਹਾ ਅਤੇ ਅਸੀਂ ਹੁਕਮ ਚਲਾ ਰਹੇ ਹਾਂ, ਫਿਰ ਅਰਦਾਸ ਕਰਦੇ ਹਾਂ, ਮਨ ਨੀਵਾਂ ਮਾਤ ਉੱਚੀ। ਜੇ ਮਨ ਨੀਵਾਂ ਹੋਵੇ ਨਾ ਤਾਂ ਇਹੋ ਜਿਹੇ ਬਿਆਨ ਨਿਕਲਦੇ ਨੇ, ਨਾ ਇਹੋ ਜਿਹੀ ਹਰਕਤਾਂ ਹੁੰਦੀਆਂ। ਅੱਜ ਵੀ ਦੇਖੋ, ਮੈਨੂੰ ਇਸ ਚੀਜ਼ ਦਾ ਜ਼ਰੂਰ ਫਿਕਰ ਆ, ਕਿਉਂਕਿ ਸਸਪੈਂਸ ਹੈ ਵੀ ਅੰਮ੍ਰਿਤਪਾਲ ਸਿੰਘ ਕਿੱਥੇ ਆ। ਜੇ ਪੁਲਿਸ ਕਸਟਡੀ 'ਚ ਹੈ ਤਾਂ ਉਹਨੂੰ ਕੋਈ ਤੰਗੀ ਹੋਵੇ, ਹੈ ਤਾਂ ਆਪਣੇ ਪਰਿਵਾਰ ਦਾ ਬੰਦਾ ਨਾ, ਉਹਨੂੰ ਤੰਗੀ ਨਹੀਂ ਹੋਣੀ ਚਾਹੀਦੀ। ਪਰ ਉਹਦੇ ਕਰਕੇ ਇੰਨਿਆਂ ਨੂੰ ਤੰਗੀ ਹੋਈ, ਆਪਾਂ ਇਸ ਕਰਕੇ ਵੀ ਨਹੀਂ ਕਹਿੰਦੇ ਵੀ ਉਹਦੇ ਕਰਕੇ ਹੋਈ, ਅਤੇ ਇਹਨੂੰ ਵੀ ਹੁਣ ਤੰਗੀ ਹੋਣ ਲੈ ਸਹਿਣ ਦਿਓ, ਇਹ ਵੀ ਸਾਡੀ ਕੌਮ ਨੂੰ ਨਹੀਂ ਸੋਭੇਗਾ। ਜਿਹੜੀ ਬਣਦੀ ਕਾਰਵਾਈ ਹੈ ਕਾਨੂੰਨ ਦੇ ਦਾਇਰੇ 'ਚ ਹੈ, ਉਹ ਤੁਸੀਂ ਹੋਣ ਦਿਓ, ਆਪਾਂ ਕੇਸ ਲੜਾਂਗੇ। ਪਰ ਅਕਾਲ ਤਖਤ ਦਾ ਜਿਹੜਾ ਕਹਿ ਲਓ ਗਵਾਹੀ ਪਵਾ ਕੇ ਅਤੇ ਆਪ ਸੱਚੇ ਹੋਣ ਦਾ ਜਿਹੜਾ ਨਾ, ਅਤੇ ਉਧਰੋਂ ਸਰਕਾਰ ਨੂੰ ਬਰੀ ਕਰਨਾ, ਜਾਂ ਜਿਹੜੀ ਇਸ ਮੂਵਮੈਂਟ ਨੂੰ ਇੱਕ ਅਕਾਲ ਤਖਤ ਦਾ ਹੀ ਹਿੱਸਾ ਦੱਸਣਾ, ਉਹ ਡੇਂਜਰਸ ਹੈ, ਉਹ ਕਦੇ ਨਹੀਂ ਹੋਣਾ ਚਾਹੀਦਾ, ਨਾ ਹੋਵੇਗਾ। ਕਿਉਂਕਿ ਸਾਡੇ ਕੋਲ ਜਿਹੜਾ ਨਾ, ਅਸੀਂ ਜਿਊਜ਼ ਸੀ, ਜਿਊਜ਼ ਨੇ ਯਹੂਦੀ, ਅੱਜ 1,30,00,000 ਆਬਾਦੀ ਸਾਰੀ, 1,30,00,000 ਉਹਨੇ ਛੱਡ, ਕਹਿੰਦਾ ਕੋਈ ਬਦਲਾ ਨਹੀਂ, ਜੋ ਮਾਰਤਾ ਮਾਰਤਾ ਨਹੀਂ, ਅਸੀਂ ਆਪਣੇ ਬੱਚੇ ਪੜ੍ਹਾਉਣੇ ਨੇ, ਇੰਡੀਪੈਂਡੈਂਟ ਕਰਾਂਗੇ। ਅੱਜ ਨੋਬਲ ਪ੍ਰਾਈਜ਼ ਸਾਹਿਬ ਦਿਓ ਜ਼ਿਆਦਾ ਉਹਨਾਂ ਕੋਲ, ਆ ਜਿੰਨੀ ਇੰਟਰਨੈਸ਼ਨਲ ਮੀਡੀਆ ਉਹਨਾਂ ਦੇ ਕੋਲ, ਗੂਗਲ ਸ਼ੂਗਲ ਸਭ ਕੁਛ, ਫਾਈਨਾਂਸਿਸ ਸਾਰੇ ਵਰਲਡ ਦੇ, ਸਾਰੇ ਵਰਲਡ ਦੇ ਜਿਹੜੇ ਅਮਰੀਕਾ ਵਰਗੇ ਉਹਨਾਂ ਦੇ ਕਰਜ਼ਦਾਰ ਨੇ, ਰਾਜ ਹੋ ਗਿਆ ਨਾ। ਖਾਲਿਸਤਾਨ ਦਾ ਜਿਹੜਾ ਸਿਧਾਂਤ ਹੈ ਨਾ, ਤੁਸੀਂ ਗੁਰੂ ਖਾਲਸੇ ਦੇ ਵਿਸ਼ਵ ਵਿਆਪੀ ਸਿਧਾਂਤ ਨੂੰ ਲਓ, ਜਿੱਥੇ ਰਹਿ ਰਹੇ ਹੋ ਉਸ ਦੇ ਅਸੂਲਾਂ ਦੇ ਮੁਤਾਬਕ, ਚੰਗਿਆਂ ਦੀ ਹਰੇਕ ਦੁਨੀਆ 'ਚ ਹਰੇਕ ਕੋਨੇ 'ਚ ਲੋੜ ਹੈ, ਉੱਥੇ ਜਾ ਕੇ ਤੁਸੀਂ ਮਿੰਨੀ ਖਾਲਿਸਤਾਨ ਕ੍ਰੀਏਟ ਕਰ ਸਕਦੇ। ਲੋਕ ਕਹਿਣਗੇ ਵੀ ਸਾਨੂੰ ਇਹ ਬੰਦੇ ਚਾਹੀਦੇ ਨੇ, ਧੱਕੇ ਨਾਲ ਕਿਤੇ ਨਹੀਂ ਹੁੰਦਾ, ਧੱਕੇਸ਼ਾਹੀ ਨਾਲ ਤਾਂ ਫਿਰ ਕਬਜ਼ੇ ਹੁੰਦੇ ਨੇ, ਟਕਰਾਅ ਹੀ ਹੁੰਦਾ, ਟਕਰਾਅ ਕਬਜ਼ਾ ਵੀ ਹੁੰਦਾ, ਟਕਰਾਅ ਵੀ ਹੁੰਦਾ, ਨੁਕਸਾਨ ਵੀ ਹੁੰਦਾ। ਬਾਕੀ ਹਰੀ ਆਪਾਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ, ਉਹ ਫਿਰ ਰੱਬ ਹੈ, ਉਹਨੇ ਜਿਸ ਦੇ ਕਰਮਾਂ 'ਚ ਚੰਗਾ ਲਿਖਿਆ ਨਹੀਂ, ਅਤੇ ਮੈਂ ਉਹਨੂੰ ਚੰਗਾ ਬਣਾਉਣ ਦੀ ਕੋਸ਼ਿਸ਼ ਕਰਾਂਗਾ ਅਤੇ ਉਹਦੇ ਭਾਣੇ ਦੇ ਵਿੱਚ ਐਂਟਰ ਕਰਕੇ ਮੈਂ ਦੁਖੀ ਹੋਵਾਂਗਾ, ਉਹ ਮੈਂ ਹੋਣਾ ਨਹੀਂ ਚਾਹੁੰਦਾ। ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ ਪ੍ਰੋਫੈਸਰ ਅਨੁਰਾਗ ਸਿੰਘ ਜੀ, ਜਿਨ੍ਹਾਂ ਦੇ ਨਾਲ ਵਿਸ਼ੇਸ਼ ਤੌਰ 'ਤੇ ਅੱਜ ਚਰਚਾ ਹੋਈ ਸਰਬੱਤ ਖਾਲਸਾ ਨੂੰ ਲੈ ਕੇ, ਔਰ ਪੰਜਾਬ ਦੇ ਵਿੱਚ ਜੋ ਵੀ ਅੱਜ ਦਾ ਮਾਹੌਲ, ਜੋ ਵੀ ਵਰਤਾਰਾ ਹੁਣ ਤੱਕ ਵਾਪਰ ਰਿਹਾ, ਅੰਮ੍ਰਿਤਪਾਲ ਸਿੰਘ, ਉਸ ਤੋਂ ਇਲਾਵਾ ਸ਼੍ਰੀ ਅਕਾਲ ਤਖਤ ਸਾਹਿਬ ਔਰ ਗਿਆਨੀ ਹਰਪ੍ਰੀਤ ਸਿੰਘ ਜੀ ਜੋ ਕਿ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਜਿਸ ਤਰ੍ਹਾਂ ਕਿ ਉਹਨਾਂ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਕਿ ਕਦੋਂ ਕਦੋਂ ਸਰਬੱਤ ਖਾਲਸਾ ਬੁਲਾਇਆ ਗਿਆ ਔਰ ਕਿੱਥੇ ਕਿੱਥੇ ਜ਼ਰੂਰਤ ਸੀ, ਪਰ ਇਸ ਗੱਲ ਨੂੰ ਉਹਨਾਂ ਨੇ ਸਿਰੇ ਤੋਂ ਨਕਾਰ ਦਿੱਤਾ ਕਿ ਹੁਣ ਜ਼ਰੂਰਤ ਹੈ ਸਰਬੱਤ ਖਾਲਸਾ ਦੀ, ਕਿਉਂਕਿ ਕੁਝ ਟਰਮਸ ਐਂਡ ਕੰਡੀਸ਼ਨ ਹੁੰਦੀਆਂ ਨੇ ਸਰਬੱਤ ਖਾਲਸਾ ਨੂੰ ਬੁਲਾਉਣ ਦੇ ਲਈ, ਉਹ ਵੀ ਜਾਣਕਾਰੀ ਸਾਂਝੀ ਕੀਤੀ। ਸੋ ਔਰ ਇੱਕ ਮੈਸੇਜ ਉਹਨਾਂ ਨੇ ਹੋਰ ਦਿੱਤਾ ਕਿ ਆਪਣੀ ਚੇਤਨਾ ਨੂੰ ਜਾਗ੍ਰਿਤ ਕਰੋ, ਆਪਣੇ ਆਪ ਨੂੰ ਹੋਰ
सुहिरद बनाओ ता जो तुसी ए सब जिहड़ियां गुंझलदार पहेलियां ने इन्हां नूं समझ सको, चाहे वह सरकारां वल्लों ने, चाहे एजेंसियां वल्लों ने, या होर धर्म की आड़ दे विच सियासत कर रहे सियासतदानां वल्लों ने। कैमरामैन सतवंत मठाड़ू दे नाल अमन सिंह, लुधियाना टाइम्स।